पंजाब यूनिवर्सिटी वो यूनिवर्सिटी है जिदे नाल पंजाब की लैगेसी पंजाब का विरसा पंजाब का कल्चर सभ्याचार जुड़िया होया। बहुत बड़ी बड़ी शख्सियत जिन्होंने दुनिया भर के साडे देश का नाम रोशन किया इसे यूनिवर्सिटी तो पढ़ के गए ने वक् वक् खेतर नामना कटिया। जो सरकार बनी तो उस तो बाद मेरे नाल मीटिंग इतों के स्टूडेंट्स ने इतों के सैनेट मैंबरस ने डीसी मैम असं अक्सर मीटिंग मिलते रहने तो एक सब तो जरूरी तो सब तो अहम मंग सी कि होस्टल जिहड़े ने लड़कियां दा ते लड़कियां दा होस्टल जिहड़ा वो काफ़ी देर तो नवे नहीं बने जां एक्सटेंड नहीं होए स्टूडेंटां दी गिणती वध गई इसे करके फिर उन्होंने बाहर कितने पी जी च जां कितने होर प्रबंध करना पैंदा अपने रहन दा जिहदे नाल उन्हां दा पढ़ाई का टाइम भी जिहड़ा वो वेस्ट हुंदा है नाल नाल पढ़ाई का माहौल भी नहीं मिलता उत्थे कई बार जिथे रहिंदे ने क्योंकि पंजाब सरकार इस गल लई वचनबद्ध है कि पंजाब यूनिवर्सिटी 172 कॉलेज जो इस यूनिवर्सिटी नाल एफिलिएटेड ने फाजिलका होर तकते कॉलेज साडे नाल एफिलिएटेड ने काफ़ी साढ़े मेरी बानवी मैंबरी जी प्रधान मंडल की टीम है एम एल ए की वो काफ़ी सारे इस यूनिवर्सिटी के स्टूडेंट ने सो असी लगभग 49 करोड़ का बजट बनया 50 करोड़ ही कह सकते हैं कि फर्निश करते करते जिथे आप खड़े हाँ ये कुड़ियां का होस्टल है इनू ये हूँ दो फ्लोर ने इनू 7 फ्लोर कर 5 मंजिलों के उपर होर हो और अज मेरे इतने आने का मकसद यही है कि मैं इतने स्टूडेंट्स जोड़े ने उन्होंने भी गलबात हुई है होस्टल के वार्डन वो भी खड़े ने सारा स्टाफ खड़ा डीन साहब सैनेट के मैंबर ने कि हुण 5 कि बनाने ने वो बिल्कुल अपडेटड हो के अज आप पैसा जारी कर रहे हैं नक्शा बन के शुरू हो जूगा कम जल्दी तो ये ना हो गए कि आप सिर्फ कमरे बनाते सिर्फ कमरियां नू या कमरियां दी गिणती नू होस्टल नहीं कहते उत्थे पढ़ाई का माहौल भी होना चाहिए लाइब्रेरी प्रॉपर होनी चाहिए डाइनिंग हॉल प्रॉपर होना चाहिए कॉमन रूम बिल्कुल अपडेटेड चाहिए और सब तो जिहड़ा बाथरूम जिहड़े ने वो इन्नी जिन्नी स्टूडेंटां दी कैपेसिटी है वो उन्होंने उस लैवल ते बाथरूम की फैसिलिटी मिलनी चाहिए ना होवे कि लाइना लगदियां आउण मैं देखियां ने खुद लाइना लगदियां होस्टलां दे अगे। सो पहला जिहड़ी प्रोविजन है उहदे विच 6 कमरियां तो बाद 1 बाथरूम असीं हुण जिहड़े 4 मंजिलां बना रहे हां उहदे 4 कमरियां तो बाद 1 बाथरूम बन गया 38 कमरे ऐसे होणगे जिहड़े अटैच बाथरूम होणगे जो स्कॉलर्स लई जां पी एच पी जां सीनियर्स लई जो भी क्राइटेरिया होगा यूनिवर्सिटी का पारदर्शी। इस तों इलावा ये 7 मंजिलों का होगा तो 3 मंजिल पर या 4 पर जो भी नक्शा बनूंगा बिल्कुल ग्राउंड फ्लोर की तरह एक कॉमन रूम एक लाइब्रेरी सिटिंग रूम या फिर डाइनिंग हॉल वो एक विचाले भी होगा मतलब क्योंकि 7 मंजिलों जो बन गई तो एक
ਜਿਹੜਾ ਕਾਮਨ ਰੂਮ ਹੈ ਜਿਹੜਾ ਕਿ ਅੱਜ ਦੋ ਮੰਜ਼ਿਲਾਂ ਨੂੰ ਪ੍ਰੋਡਿਊਸ ਕਰ ਰਿਹਾ ਉਹ ਸੱਤ ਨੂੰ ਨਹੀਂ ਵੀ ਕਰ ਸਕੂਲ ਸਟੂਡੈਂਟ ਗਿਣਤੀ ਵੱਧ ਚੁੱਕੀ ਸੋ ਅਸੀਂ ਇਹਨੂੰ ਦੋ ਇਹ 2024 ਵਾਸਤੇ ਨਹੀਂ ਬਣਾ ਰਹੇ ਇਹ 2040 ਤੱਕ 2050 ਤੱਕ ਵੀ ਇਹ ਉਸ ਨੂੰ ਉਸ ਹਿਸਾਬ ਨਾਲ ਬਣਾ ਰਹੇ ਤਾਂ ਕਿ ਇੱਥੇ ਬੱਚੇ ਆਉਣ ਆ ਕੇ ਉਹਨਾਂ ਨੂੰ ਘਰ ਵਰਗਾ ਮਾਹੌਲ ਮਿਲੇ ਕਿਉਂਕਿ 3-4 ਸਾਲ ਤੱਕ ਘੱਟੋ ਘੱਟ ਜੈਮਰ ਤੋਂ ਮਤਲਬ ਰਹਿਣਾ ਪੈਂਦਾ ਤਾਂ ਹੋਸਟਲ ਹੀ ਘਰ ਬਣ ਜਾਂਦਾ ਔਰ ਇਸੇ ਕਰਕੇ ਮੈਂ ਲੈਗੇਸੀ ਜੁੜੀ ਹੋਈ ਕਹਿਣਾ ਕਿ ਬਹੁਤ ਸਾਰੇ ਇਹੋ ਜਿਹੇ ਲੋਕ ਵੀ ਨੇ ਜਿਹੜੇ ਸਪੈਸ਼ਲ ਕਮਰੇ ਦੀ ਮੰਗ ਕਰਦੇ ਨੇ ਕਿ ਉਸ ਕਮਰੇ 'ਚ ਮੇਰਾ ਦਾਦਾ ਪੜ੍ਹਦਾ ਰਿਹਾ ਉਸ ਕਮਰੇ 'ਚ ਮੇਰਾ ਬਾਪੂ ਰਹਿੰਦਾ ਰਿਹਾ ਇਸ ਤਰ੍ਹਾਂ ਦੀ ਵੀ ਇਸ ਯੂਨੀਵਰਸਿਟੀ ਨਾਲ ਜੁੜੀ ਹੋਈ ਬੜੀ ਇਮੋਸ਼ਨਲ ਅਟੈਚਮੈਂਟ ਸੋ ਦੂਜੇ ਪਾਸੇ ਮੁੰਡਿਆਂ ਦਾ ਹੋਸਟਲ ਹੈ ਉਹਨੂੰ ਵੀ ਬਣਾਉਣਾ ਉੱਥੇ ਅਜੇ ਕੁਛ ਨਹੀਂ ਬਣਿਆ ਹੋਇਆ ਅਸੀਂ ਉੱਥੇ ਜਾ ਰਹੇ ਹਾਂ ਲੋਕੇਸ਼ਨ ਉਹਦੀ ਜਿਹੜੀ ਕਪੈਸਿਟੀ ਉਹ ਛੇ ਫਲੋਰ ਉੱਥੇ ਮੁੰਡਿਆਂ ਦੇ ਸੋ ਅਸੀਂ ਪੰਜਾਬ ਸਰਕਾਰ ਵੱਲੋਂ ਜੋ ਸਾਡੇ ਕੋਲ ਅੱਜ ਦੀ ਡੇਟ 'ਚ ਐਸਟੀਮੇਟ ਆਇਆ 48.49 ਕਰੋੜ ਦੇ ਨੇੜੇ ਆਇਆ ਪਰ ਅਸੀਂ ਫਿਰ ਵੀ ਕਲਾ ਕੇ ਚੱਲਦੇ ਹਾਂ ਕਿ ਕਈ ਵਾਰੀ ਕੁਛ ਨਵੀਆਂ ਫੈਸਿਲਿਟੀਆਂ ਜਾਂ ਪੁਰਾਣੇ ਦੇ ਵਿੱਚ ਕੁਛ ਸੁਵਿਧਾ ਕਰਨੀਆਂ ਪੈ ਜਾਂਦੀਆਂ ਸੋ 50 ਕਰੋੜ ਦੇ ਲਗਭਗ ਅਸੀਂ ਜਾਰੀ ਕਰ ਰਹੇ ਹਾਂ ਔਰ ਕਦੇ ਵੀ ਮੈਂ ਜਦੋਂ ਵੀ ਕਿਤੇ ਯੂਨੀਵਰਸਿਟੀ ਜਾ ਕੇ ਜਾਂ ਸਕੂਲ ਜਾ ਕੇ ਮੈਂ ਬੋਲਦਾ ਮੈਂ ਇਹ ਕਹਿੰਦਾ ਕਿ ਵਿੱਦਿਆ ਵਾਸਤੇ ਪੜ੍ਹਾਈ ਵਾਸਤੇ ਐਜੂਕੇਸ਼ਨ ਵਾਸਤੇ ਕਦੇ ਵੀ ਸਾਡੇ ਖਜ਼ਾਨੇ ਜਿਹੜੇ ਨੇ ਉਹ ਖਾਲੀ ਨਹੀਂ ਹੋਣਗੇ ਹਮੇਸ਼ਾ ਐਜੂਕੇਸ਼ਨ ਵਾਸਤੇ ਚਾਹੇ ਉਹ ਅਸੀਂ ਐਮੀਨੈਂਸ ਸਕੂਲ ਖੋਲ੍ਹ ਰਹੇ ਹੋਈਏ ਚਾਹੇ ਅਸੀਂ ਉਹ ਪੰਜਾਬ ਦੇ ਸਕੂਲਾਂ ਨੂੰ ਅਪਡੇਟ ਕਰ ਰਹੇ ਹੋਈਏ ਕਿਉਂਕਿ ਆਉਣੇ ਤਾਂ ਬੱਚੇ ਇੱਥੇ ਹੀ ਨੇ ਜੇ ਸਕੂਲਾਂ 'ਚੋਂ ਵਧੀਆ ਪਨੀਰੀ ਭੇਜਾਂਗੇ ਤਾਂ ਇੱਥੇ ਆ ਕੇ ਵਧੀਆ ਰਿਜ਼ਲਟ ਮਿਲਣਗੇ ਸੋ ਅਸੀਂ ਸਮਝਦੇ ਹਾਂ ਕਿ ਸਕੂਲ ਕਾਲਜ ਅਤੇ ਯੂਨੀਵਰਸਿਟੀਆਂ ਨੂੰ ਅਪਡੇਟ ਕਰਨਾ ਸਾਡਾ ਫਰਜ਼ ਵੀ ਹੈ ਔਰ ਸਾਡੀ ਡਿਊਟੀ ਹੈ ਇਹ ਅਤੇ 50 ਕਰੋੜ ਦੇ ਨੇੜੇ ਜਿਹੜੀ ਕਿ ਗ੍ਰਾਂਟ ਜਿਹੜੀ ਹੈ ਉਹ ਅਸੀਂ ਜਾਰੀ ਕਰਾਂਗੇ ਤਾਂ ਕਿ 5 ਮੰਜ਼ਿਲਾਂ ਕੁੜੀਆਂ ਦੇ ਹੋਸਟਲ ਦੀਆਂ ਅਤੇ 6 ਮੰਜ਼ਿਲਾਂ ਜਿਹੜੀਆਂ ਉਹ ਬੋਆਇਜ਼ ਹੋਸਟਲ ਦੀਆਂ ਬਿਲਕੁਲ ਅਪਡੇਟਡ ਲੇਟੈਸਟ ਕਮਰੇ ਦੇ ਡਿਜ਼ਾਈਨ ਔਰ ਫਰਨੀਚਰ ਜਾਂ ਪੜ੍ਹਨ ਦਾ ਮਾਹੌਲ ਬਿਲਕੁਲ ਅਪਡੇਟਡ ਮਿਲੇ ਸੀਐਮ ਸਾਹਿਬ ਹਰਿਆਣਾ ਜੋ ਆਪਣਾ ਹੱਕ ਦੇ ਰਹਾ ਹੈ ਇਸ ਲਈ ਹਰਿਆਣਾ ਜੋ ਹੱਕ ਦਿੱਤਾ ਰਹਾ ਹੈ ਜੋ ਤਾਂ ਹਰਿਆਣਾ ਅਸੀਂ ਉਹਨਾਂ ਨੇ ਸਾਨੂੰ ਕਿਹਾ ਸੀਗਾ ਕੁਝ ਸਾਡੇ ਕਾਲਜ ਜਿਹੜੇ ਨੇ ਉਹ ਸਾਡੇ ਨਾਲ ਐਫੀਲੀਏਟ ਕਰ ਦੋ ਅਸੀਂ ਉਹ ਤੋਂ ਮਨਾ ਕਰ ਅੱਜ ਪ੍ਰਧਾਨਮੰਤਰੀ ਦੀ ਤਰਫ ਸੇ ਬਿਆਨ ਦਿਆ ਗਿਆ ਹੈ ਪ੍ਰਧਾਨਮੰਤਰੀ ਦੀ ਤਰਫ ਸੇ ਅੱਜ ਬਿਆਨ ਦਿਆ ਗਿਆ ਹੈ ਜਿਸ ਨੂੰ ਉਹਨੇ ਇਹ ਬੋਲਿਆ ਕਿ ਵਿਪਕਸ਼ ਜੋ ਹੈ ਉਹ ਵਿਜ਼ਨਲੈਸ ਹੈ ਔਰ ਜੈਸੀ ਈਸਟ ਇੰਡੀਆ ਕੰਪਨੀ ਭਾਰਤ ਕੋ ਖਾ ਗਈ ਵੈਸੇ ਇੰਡੀਆ ਅਲਾਈਅੰਸ ਜੋ ਹੈ ਉਹ ਭਾਰਤ ਕੋ ਖਾ ਜਾਏਗਾ ਹਮ ਇੱਕ ਵਿਦਿਆ ਕੇ ਮੰਦਿਰ ਮੇ ਖੜੇ ਯਹਾਂ ਪਰ ਇਹ ਸਵਾਲ ਬਣਤਾ ਹੈ ਕੋਈ ਐਜੂਕੇਸ਼ਨ ਕੇ ਬਾਰੇ ਮੇ ਪੁੱਛਣਾ ਪੁੱਛ ਸਰ ਪਟਿਆਲਾ ਜਿਹਾ ਸਵਾਲ ਪੁੱਛਣਾ ਸਰ ਆਂਧਰਾ ਪ੍ਰਦੇਸ਼ ਸਰਕਾਰ ਨੇ ਨਾ ਇੱਕ ਮੁਸਲਿਮ ਸਮੁਦਾਇ ਹੈ ਉਨਕੋ ਬੈਨ ਕਰ ਦਿਆ ਹੈ ਵਕਫ ਬੋਰਡ ਸਰ ਇੱਕ ਨਹੀਂ ਉਨਕੀ ਪੰਜਾਬ ਸੇ ਰਿਲੇਸ਼ਨ ਹੈ ਉਹ ਸਾਰਾ ਜੋ ਉਨਕਾ ਹੈਡ ਆਫਿਸ ਹੈ ਉਹ ਗੁਰਦਾਸਪੁਰ ਕੇ ਕਾਦੀਆਂ ਮੇ ਹੈ ਤੋ ਕੀ ਪੰਜਾਬ ਸਰਕਾਰ ਵੀ ਉਨਕੋ ਬੈਨ ਕਰ ਦੇ ਕਿ ਵਕਫ ਬੋਰਡ ਸੇ ਬਾਹਰ ਨਿਕਾਲ ਦੇ ਇਹ ਰਾਜਨੀਤਿਕ ਬਾਤیں ਹੈ ਉਨਕੇ ਪੈਸੇ ਸਰਕਾਰ ਯਹਾਂ ਪੇ ਹਮ ਜੋ ਹੈ ਵਿਦਿਆ ਕੇ ਮੰਦਿਰ ਮੇ ਖੜੇ ਹੈ ਯਹਾਂ ਪੇ ਐਜੂਕੇਸ਼ਨ ਕੀ ਬਾਤ ਕਰਨੇ ਕੇ ਲਿਏ ਆਏ ਹੈ ਆਪ ਲੋਗ ਹਰ ਬਾਤ ਮੇ ਮਾਨਸਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਲਗਾਤਾਰ ਮੁੱਦਾ ਰਿਹਾ ਯੂਨੀਵਰਸਿਟੀ ਦਾ ਇੱਕ ਤਾਂ ਘਾਟੇ ਦਾ ਦੂਸਰਾ ਉੱਥੇ ਹੋਸਟਲਾਂ ਦੀ ਪ੍ਰੋਬਲਮ ਹੋ ਰਹੀ ਹੈ ਕੀ ਉਹ ਯੂਨੀਵਰਸਿਟੀ ਦੇ ਮਾਮਲੇ ਵੀ ਹੋਸਟਲ ਦੇ ਮਾਮਲੇ ਦੀ ਤਰ੍ਹਾਂ ਹੱਲ ਕੀਤੇ ਜਾਣਗੇ 30 ਕਰੋੜ ਰੁਪਈਆ ਪੰਜਾਬੀ ਯੂਨੀਵਰਸਿਟੀ ਨੂੰ ਹਰ ਮਹੀਨੇ ਜਾਰੀ ਕਰ ਰਹੇ ਹਾਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਐਜੂਕੇਸ਼ਨ ਕਦੇ ਵੀ ਕਰਜ਼ੇ ਥੱਲੇ ਨਹੀਂ ਹੋਣੀ ਚਾਹੀਦੀ ਤੇ ਨਾਲ ਇਸ ਯੂਨੀਵਰਸਿਟੀ ਦੇ ਸਟਾਫ ਦਾ ਜਿਹੜਾ 7th ਪੇ ਕਮਿਸ਼ਨ ਦਾ ਪੈਸਾ ਸੀ ਉਹ ਬਣ ਰਿਹਾ 4 ਕਰੋੜ 25 ਲੱਖ ਕੋਈ ਪੈਂਡਿੰਗ ਸੀ ਇਥੋਂ ਦੇ ਸਟਾਫ ਦਾ ਸੋ ਅੱਜ ਇਹ ਵੀ ਅਸੀਂ ਸੈਂਕਸ਼ਨ ਲੈਟਰ ਜਿਹੜਾ ਹੈ ਜਿੱਤੀ ਹੋ ਗਿਆ ਤੇ ਉਹਦੇ ਜਿਹੜੇ ਟੀਚਰ ਨੇ ਕਿ ਜੇ ਟੀਚਰਾਂ ਦਾ ਫਿਊਚਰ ਨਹੀਂ ਸੇਫ ਹੋਊਗਾ ਤਾਂ ਬੱਚਿਆਂ ਦਾ ਫਿਊਚਰ ਕਿਵੇਂ ਸੇਫ ਕਰ ਦਾਂਗੇ ਸੋ ਉਹ ਵੀ ਅਸੀਂ ਜਾਰੀ ਕਰ ਰਹੇ ਹਾਂ ਸੈਂਕਸ਼ਨ ਲੈਟਰ ਜਿਹੜਾ ਮੈਂ ਲੈ ਕੇ ਆਇਆ ਨਾਲ ਤੇ ਪੰਜਾਬੀ ਯੂਨੀਵਰਸਿਟੀ ਨਵੇਂ ਹੋਸਟਲ ਦੀ ਗੱਲ ਕਰ ਰਹੀ ਯੂਨੀਵਰਸਿਟੀ ਜੋ ਉੱਥੇ ਵੀ ਨਵੇਂ ਹੋਸਟਲ ਬਣਨਗੇ ਪੀਏਯੂ ਦੇ ਵਿੱਚ ਵੀ ਨਵੇਂ ਰਿਸਰਚ ਸੈਂਟਰ ਬਣਨ ਦੀ ਲੋੜ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਬਹੁਤ ਹਾਲਾਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਹੁਤ ਅੱਛਾ ਕਰ ਰਹੀ ਹੈ
मतलब ए प्लस कैटेगरी चाहते हैं। सो असी चाहते कि सारिया यूनिवर्सिटियां जिहड़ियां ने पंजाब नाल रिलेटेड ने तां उह हाई रैंक दे विच रहण। हाई रैंक तां रहणगे जे बच्चों पढ़ने का माहौल मिलेगा, बच्चे नहीं उहदे जिहड़ी यूनिवर्सिटी है उस फस्ट आ के जा रैंक लैके इंडिया चो बच्चे नहीं यूनिवर्सिटी नूं उपर चकना। सो उन्होंने तो फिर बजट सेशन भी आज दी सुप्रीम कोर्ट जाके किने कहना पै गया सी बादशाह जी बादशाह को कह रहे कि बिजनेस नहीं पता सका क्योंकि उन्होंने तो गैर संवैधानिक फैसला सुप्रीम कोर्ट जाके ठीक बिल पास बजट एक्सटेंशन सेशन नहीं बात चारे बिल पास होंगे थोड़ा जावे।